ਸਕਦੇ ਸੀ। ਮੈਂ ਦੱਸਣਾ ਭੁੱਲ ਗਿਆ ਕਿ ਜਿਹੜੀ ਸਾਡੇ ਕਿਸੇ ਕੰਮ ਗਿਆ ਸੀ। ਤੁਹਾਡੇ ਕੰਮ ਗਿਆ ਸੀ? ਹਾਂਜੀ ਪੀਸੀ। ਜਿਹੜੀ ਪੁੱਤਰ, ਮੈਂ ਤਾਂ ਸਮਝ ਰਿਹਾ ਸੀ ਕਿ ਰਣਜੀਤ ਪੁੱਤਰ ਪਿੰਡ ਗਿਆ ਸਾਡੇ ਕੰਮ, ਪਰ ਪੁੱਤਰ ਮੈਨੂੰ ਤਾਂ ਹੁਣ ਫੋਨ ਆਇਆ ਸੀ ਪਿੰਡੋਂ ਤੇ ਉਹਨਾਂ ਨੇ ਸਭ ਕੁਛ ਦੱਸ ਦਿੱਤਾ ਮੈਨੂੰ ਤੇਰੇ ਬਾਰੇ। ਬੜੀ ਤਾਰੀਫਾਂ ਤੇਰੀਆਂ ਕਰ ਰਹੇ ਸੀ ਪੁੱਤਰ ਉਹ, ਤੇ ਸੁਣ ਕੇ ਬੜੀ ਖੁਸ਼ੀ ਹੋਈ। ਪਰ ਪੁੱਤਰ ਤੂੰ ਮੇਰੇ ਕੰਮ ਇੰਨੀ ਦੂਰ ਪਿੰਡ ਕਿਉਂ ਗਿਆ? ਕਿਸੇ ਹੋਰ ਨੂੰ ਘੱਲ ਦੇਣਾ ਸੀ। ਕਿੰਨੇ ਭਾਗਾਂ ਵਾਲਾ ਮੈਂ ਕਿ ਜੇਡੀ ਵਰਗਾ ਪੁੱਤਰ ਮਿਲਿਆ। ਹਾਏ ਦੀਦੀ, ਸੋ ਮੁਲਤਾਨੀ ਮਿੱਟੀ ਦੀ ਦੋਵੇਂ ਬੱਚੇ ਤਾਂ ਬਹੁਤ ਸੋਹਣੇ ਰਿਸ਼ਤੇ ਤੋਂ ਜੁੜੇ ਨੇ। ਭਾਗਾਂ ਵਾਲੀ ਤਾਂ ਮੈਂ ਆ ਭਾਜੀ, ਕਿ ਮੈਨੂੰ ਸੀਰਤ ਵਰਗੀ ਧੀ ਮਿਲੀ ਹੈ। ਨਹੀਂ ਭੈਣ ਜੀ, ਸਾਡੇ ਭਾਗ ਬਾਹਲੇ ਚੰਗੇ ਨੇ। ਜਿਹੜਾ ਜਿਹੜੀ ਸਾਡੇ ਪਰਿਵਾਰ ਦਾ ਹਿੱਸਾ ਬਣ ਰਿਹਾ ਤੇ ਤੁਹਾਡੇ ਵਰਗੇ ਲੋਕ ਸਾਡੇ ਰਿਸ਼ਤੇਦਾਰ ਬਣ ਰਹੇ ਆ। ਓ ਯਾਰ, ਤੂੰ ਬੇਵਕੂਫ ਹੈ, ਦੱਸਿਆ ਕਿਉਂ ਨਹੀਂ ਮੈਨੂੰ ਕਿ ਸੀਰਤ ਦੇ ਪਾਪਾ ਦਾ ਕੰਮ ਸੀ ਉਹ? ਤੂੰ ਮੈਨੂੰ ਕਿਹਾ ਮੈਨੂੰ ਕੰਮ ਤੋਂ ਬਾਹਰ ਜਾਣਾ ਤੇ ਮੈਨੂੰ ਤਾਂ ਬਹਾਨਾ ਚਾਹੀਦਾ ਸੀ ਉਹ ਲਵੀਨ ਤੋਂ ਦੂਰ ਜਾਣ ਦਾ, ਤੇ ਮੈਂ ਸੋਚਿਆ ਮੈਂ ਕਰ ਲੈਂਦਾ ਕੰਮ। ਮੈਨੂੰ ਕੀ ਪਤਾ ਸੀ ਉਹ ਬੱਲੂ ਅੰਕਲ ਦਾ ਕੰਮ ਹੋਊਗਾ। ਦਿਮਾਗ ਹੀ ਖਰਾਬ ਹੋ ਗਿਆ ਮੇਰਾ। ਮੈਂ ਕੋਸ਼ਿਸ਼ ਕਰਦਾ ਪਿਆ ਕਿ ਸਾਰੇ ਲੋਕ ਤੇਰੇ ਤੋਂ ਇੰਪ੍ਰੈਸ ਹੋਣ ਤੇ ਸਗੋਂ ਮੇਰੇ ਤੋਂ ਇੰਪ੍ਰੈਸ ਹੋਈ ਜਾ ਰਹੇ ਨੇ ਸਾਰੇ। ਕਰਾਂ ਕੀ ਮੈਂ? ਉਹ ਸੋਰੀ ਭਾਜੀ, ਉਹ ਮੇਰਾ ਧਿਆਨ ਹੀ ਨਹੀਂ ਸੀਗਾ। ਹੁਣ ਛੇਤੀ ਛੇਤੀ ਕੁਛ ਕਰਨਾ ਪਊਗਾ। ਸੀਰਤ ਤੇਰੇ ਤੋਂ ਪਟੋ ਪਟੋ ਪਟ, ਨਹੀਂ ਤੇ ਮੇਰੀ ਜ਼ਿੰਦਗੀ ਖਰਾਬ ਹੋ ਜਾਊਗੀ। ਲਵਲੀਨ ਪੁੱਤਰ, ਤੂੰ ਨਾਸ਼ਤਾ ਕਿਉਂ ਬਣਾ ਰਹੀ ਹੈ? ਘਰ 'ਚ ਇੰਨੇ ਨੌਕਰ ਚਾਕਰ ਹੈ, ਕੋਈ ਵੀ ਬਣਾ ਦੂਗਾ। ਉਹ ਮੇਰਾ ਨਾ ਕੁਛ ਤਿੱਖਾ ਚਟਪਟਾ ਖਾਣ ਦਾ ਮਨ ਕੀਤਾ, ਤਾਂ ਮੈਂ ਸੋਚਿਆ ਸਾਰੇ ਲਈ ਨਾਸ਼ਤਾ ਮੈਂ ਹੀ ਬਣਾ ਦਿੰਦੀ ਹਾਂ। ਚੱਲ ਠੀਕ ਹੈ ਪੁੱਤਰ, ਤੂੰ ਨਾਸ਼ਤਾ ਬਣਾ, ਅਸੀਂ ਵੀ ਤੇਰੇ ਨਾਸ਼ਤੇ ਦਾ ਵੇਟ ਕਰਦੇ ਹਾਂ। ਚੱਲ ਪੰਮੀ, ਚਲੋ ਦੀਦੀ। ਸੀਰਤ ਤੂੰ ਕਿੱਥੇ ਫਸਾਤਾ ਮੈਨੂੰ, ਮੈਨੂੰ ਤਾਂ ਕੁਛ ਬਣਾਉਣਾ ਵੀ ਨਹੀਂ ਆਉਂਦਾ। ਤੂੰ ਫਿਕਰ ਨਾ ਕਰ, ਮੈਂ ਬਣਾ ਰਹੀ ਆ ਨਾ, ਤੇ ਹੁਣ ਨਾ ਕੋਈ ਨਹੀਂ ਆਊਗਾ ਤੇ ਬਸ ਸਾਰਿਆਂ ਨੂੰ ਆਹੀ ਲੱਗੂਗਾ ਕਿ ਆ ਖਾਣਾ ਤੂੰ ਬਣਾਇਆ, ਤੇ ਸਾਰੇ ਤੇਰੇ ਤੋਂ ਖੁਸ਼ ਹੋ ਜਾਣਗੇ। ਠੀਕ ਹੈ, ਚੱਲ ਫੜਾ। ਅੱਛਾ ਤੂੰ ਇੱਦਾਂ ਕਰ, ਤੂੰ ਕਰ, ਮੈਂ ਹੁਣੇ ਆਉਂਦੀ ਹਾਂ ਜਾ ਕੇ। ਠੀਕ ਹੈ। ਸੀਰਤ ਲਵਲੀਨ ਦੇ ਖਾਣੇ ਚ ਕੀ ਘੱਟ ਵੱਧ ਕਰ ਰਹੀ ਹੈ? ਓ ਹਾਏ ਹਾਏ, ਸੋ ਮੁਲਤਾਨੀ ਮਿੱਟੀ ਦੀ, ਚਲੋ ਚਲੋ ਜਲਦੀ ਚਲੋ, ਮੈਂ ਤਾਂ ਰੈਡੀ ਵੀ ਹੋ ਗਈ। ਚਲੋ ਨਿੱਕਿਆ, ਪੂੜੀਆਂ ਛੋਲੇ ਪੈਕ ਕਰ ਲਈਆਂ? ਓਹੋ ਬੀਜੀ, ਫੇਰ ਉਹੀ ਗੱਲਾਂ, ਉੱਥੇ ਪੂੜੀਆਂ ਕੌਣ ਖਾਊਗਾ ਹੁਣ? ਅਸੀਂ ਖਾਵਾਂਗੇ, ਹੋਰ ਕਿਹਨੇ ਖਾਣੀਆਂ?
मुंह तो जाके हुण किथे तुर पिया मुंह तोण मर गया रहन दे आ जा हुण ओ तो अगे कालियां पईयां है मुंह तोण रंजीत तैयार है तू ओ नहीं यार दरअसल मैनू अपने रिश्तेदार नु मिलना है पहले तो भी प्लान सेगा मैं नहीं चल पाऊंगा आ मिंटी होनी कुड़ियां किथे रह गई हां ओदा इन्नियां कालियां पईयां सी बेजी मिंटी नु बहुत चा सी जानदा ओदा कदों दी पहला ही पहुंच गई उथे बाकी कुड़ियां भी नाल गईयां जिमी किथे रह गया ओ ता शूटिंग ते गए ने उधरों ही आवणगे हुण चलो हुण फिर निकलो देखते हैं चलो मैं ठीक हाँ मैं बिल्कुल ठीक हाँ तुसी सारे जाओ ध्यान रखे पुत्र हाँ जी चलो चलो जी चलो रब्बा बस अब सारा कुछ ठीक हो जाए मम्मी ने फोन लग गया नहीं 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 मम्मी नु फोन लाया तो सारे मुड़ आणगे तो फिर जेडी लवली नु टाइम ही नहीं मिलूगा सारा प्लान फेल हो जूगा हाय रब्बा इतने समझ नहीं लग रही केड़ी दवाई खावा रिश्तेदारा कार नहीं सी ओ मेरे रिश्तेदारा ने प्लान कैंसिल कर दिता इसलिए मैं घर जल्दी आ गया हुन सारे चले गए ने ते मेनू भी वोटर पार्क जाने से टाइम लगूगा की होया तुहानू बुखार है मासा जा मेनु समझ नहीं लग रही है ना तो केड़ी दवाई खावा तुसी एक काम करो तुसी ये होम्योपैथी दी दवाई ले लो एदे कोई साइड इफेक्ट भी नहीं होंदे ने ते ओदो बाद काढ़ा पी लेना हुण तुसी आराम करो कपड़े बदल के आना फिर एदे नाल बैठ के गल्ला करन दी कोशिश करदा ओदो तक मिंटी दे बाकी नूं पुछदा कि ओथे की मजे कर रहे ने नाल तो कोई असर ही नहीं हो रहा रंजीत कह रहा सी आ सारी हर्बल ही ने एनु ही खा लेनी आ आराम नाल ओ मरना जाए किथे बुखार है
ਇੱਥੇ ਬਹਿਣਾ ਥੋੜੀ ਦੇਰ, ਸਾਈ ਨਾ ਰੁਕ ਜਾਏ ਦੇ। ਕੱਲ ਰਾਤੀ ਕਿੰਨੀ ਲੇਟ ਹੋ ਗਈ ਸੀ, ਵੇਖਾ ਜਾ ਕੇ ਹੁਣ ਉਹਦਾ ਕੀ ਹਾਲ ਹੈ। ਕਰਦਾ ਪਿਆ ਸਿਰ ਨਾ ਭਾਰੀ ਕਿਉਂ ਹੋ ਰਿਹਾ, ਤੇ ਪਹਿਲਾਂ ਉੱਠ ਜਾਏ, ਇੱਥੋਂ ਜਾਣਾ ਪਊਗਾ। ਬੇਵਕੂਫ ਰਣਜੀਤ ਦੀ ਗੱਲ ਹੀ ਨਹੀਂ ਮੰਨਣੀ ਚਾਹੀਦੀ ਸੀ ਮੈਨੂੰ, ਸਾਰੀਆਂ ਦਵਾਈਆਂ ਮਿਕਸ ਕਰਕੇ ਖਵਾਤੀਆਂ ਮੈਨੂੰ। ਕੀ ਕਰਦਾ ਤੂੰ ਸੀਰਤ, ਸਖਰੋਟ ਦੀ ਮਦਦ ਲੈ ਲਈ। ਗੁੱਡ ਮਾਰਨਿੰਗ ਜੇਟੀ। ਰਣਜੀਤ ਉੱਠ, ਬਾਜੀ ਰੋਜ਼ ਰੋਜ਼ ਹੀ ਕਿਉਂ ਭੁਚਾਲੇ ਆਉਂਦੇ ਹੋ, ਅੱਜ ਮੇਰਾ ਸਿਰ ਦੁਖ ਰਿਹਾ ਹੈ, ਸੌਣ ਦਿਓ ਅੱਜ ਤਾਂ ਮੈਨੂੰ। ਇਹ ਲਵਲੀ ਨੇ ਇੱਥੇ ਕਿਉਂ ਸੀ ਸਾਰੀ ਰਾਤ? ਹੈਂ, ਉਹ ਤੁਹਾਨੂੰ ਮਿਲਣ ਆਈ ਸੀ, ਪਰ ਮੈਂ ਸੀਗਾ ਇੱਥੇ, ਤੂੰ ਥੋੜੀ ਥੋੜੀ ਪੀ ਲਈ, ਸੋਫੇ ਤੇ ਸੋ ਗਈ। ਤੈਨੂੰ ਕਿਹਾ ਸੀ ਨਾ ਮੈਂ ਸੀਰਤ ਨਾਲ ਟਾਈਮ ਸਪੈਂਡ ਕਰਨ ਲਈ, ਤੁਸੀਂ ਇੱਥੇ ਬਹਿ ਕੇ ਸ਼ਰਾਬਾ ਪੀ ਰਹੇ ਹੋ। ਸੀਰਤ ਦਵਾਈ ਪੀ ਕੇ ਸੋ ਗਈ ਸੀ ਭਾਜੀ, ਮੈਂ ਕੀ ਕਰਦਾ ਸੀਗਾ, ਬੋਰ ਹੋ ਰਿਹਾ ਸੀ। ਦਵਾਈ ਤੋਂ ਯਾਦ ਆਇਆ, ਤੁਹਾਨੂੰ ਸਾਰੀਆਂ ਦਵਾਈਆਂ ਮਿਕਸ ਕਰਾ ਦੀਆਂ ਸੀ, ਪਤਾ ਨਹੀਂ ਕੀ ਪੀ ਲਏ ਸੀ ਉਹਨੇ, ਬੁਖਾਰ ਵੀ ਸੀਗਾ ਉਹਨੂੰ, ਝੁਲਦੀ ਪਈ ਸੀ। ਤੈਨੂੰ ਹਾਸਾ ਆਉਂਦਾ ਪਿਆ ਹੈ? ਮੈਨੂੰ ਲੱਗਿਆ ਮਰਨਾ ਜਾਏ ਕਿੱਥੇ ਤੇ ਸਾਰੇ ਇਲਜ਼ਾਮ ਮੇਰੇ ਤੇ ਆ ਜਾਏ, ਐਸੀ ਸੇਵਾ ਕਰਨੀ ਪਈ ਮੈਨੂੰ ਉਹਦੀ। ਬੇਵਕੂਫਾ, ਤੈਨੂੰ ਹੱਸੀ ਆ ਰਹੀ ਹੈ, ਹਾਲਤ ਖਰਾਬ ਹੋ ਗਈ ਸੀ ਮੇਰੀ ਰਾਤੀ, ਸਾਰਾ ਪਲਾਨ ਫਲੌਪ ਹੋ ਗਿਆ। ਜੋ ਹੋਣਾ ਸੀ ਹੋ ਗਿਆ ਬਾਜੀ, ਹੁਣ ਸੁਣ ਦੋ। ਜੇ ਲਾਈਟਾਂ ਬੰਦ ਹੋ ਗਈ ਸੀ ਕਮਰੇ ਦੀਆਂ, ਉਹ ਸੋ ਗਈ ਸੀ ਤੇ ਜਾਣ ਦੀ ਕੀ ਲੋੜ ਸੀ? ਵੇਖੋ ਤੁਸੀਂ ਫਸਾਇਆ ਮੈਨੂੰ, ਤੁਸੀਂ ਮੈਨੂੰ ਕਿਹਾ ਸੀ ਕਿ ਉਹ ਜਗਦੀ ਹੋ ਗਈ, ਮੈਂ ਗਿਆ ਤੇ ਜਦੋਂ ਤੱਕ ਮੈਨੂੰ ਪਤਾ ਲੱਗਿਆ ਕਿ ਉਹ ਸੁਣਦੀ ਪਈ ਹੈ, ਉਹ ਜਗ ਪਈ ਤੇ ਚਿੱਕਾ ਮਾਰਨ ਲੱਗ ਪਈ, ਤੇ ਮੈਂ ਕੀ ਕਰਦਾ ਯਾਰ? ਜਿਵੇਂ ਉੱਠੀ ਸੀ ਉਹ ਭੱਜ ਜਾਂਦਾ ਤੂੰ ਉੱਥੋਂ। ਯਾਰ ਉਹ ਮੈਂ ਕੀ ਮੈਂ ਹੈ ਕੀ ਮੈਂ ਉਹ ਮੈਂ ਡਰ ਗਿਆ ਸੀ। ਬੜਾ ਅਜੀਬ ਹੈ ਯਾਰ ਤੂੰ, ਮੈਂ ਤਾਂ ਠੀਕ ਹੈ, ਤੂੰ ਸੀਰਤ ਲਈ ਤਾਂ ਬਿਲਕੁਲ ਹੀ ਠੀਕ, ਉਹ ਵੀ ਅਜੀਬ ਜੀ ਹੈ ਤੇਰੇ ਵਰਗੀ। ਭਾਜੀ
हूँ ए भी नहीं कि मेरे लिए सिर्फ सीरत बनी है, और कोई भी हो सकती है। ओ यार शुभ शुभ बोल, इतनी मुश्किल से तो प्लान बनाया मैं सारा, ज्यादा तो खेड़ा छुड़ाने ली तो कोई नहीं, कुछ और सोच दे। तू सो जा, मैं ही सुनना जा। तुम की हो यार? कुछ नहीं। ओके गुड नाइट। चल जल्दी सो जा, सवेरे उठ के फिर दिमाग लाना। ਇਹਦੀ ਚਿੱਕਾ ਸੁਣ ਕੇ ਆਏ ਸੀ? ਕਮਾਲ ਹੈ, ਤੇਰਾ ਕਮਰਾ ਤਾਂ ਇੰਨੀ ਦੂਰ ਹੈ, ਫਿਰ ਤੈਨੂੰ ਇਹਦੀ ਚਿੱਕਣ ਦੀ ਆਵਾਜ਼ ਕਿਵੇਂ ਸੁਣਗੀ? ਸੀਰਤ ਦੇ ਕੋਲ ਤਾਂ ਮੇਰਾ ਤੇ ਲਵਲੀਨ ਦਾ ਕਮਰਾ ਹੈ, ਸਾਨੂੰ ਤਾਂ ਸੁਣ ਗਈ ਇਹਦੀ ਚਿੱਕਾ, ਪਰ ਤੈਨੂੰ ਤੇ ਰਣਜੀਤ ਨੂੰ ਕਿਵੇਂ ਸੁਣ ਗਈ? ਲਵਲੀ ਤੂੰ ਇੱਥੇ ਅੱਜ सीरत दे कमरे च तू गया सी ना? अपा दोवे इत्थे इको काम ले आया, सीरत ते जेडी नाल व्याह दे काम लई। आहो इरादा ता जीवन साथी पाण दा ही है। वैसे उस रात तेरे नाल बहुत बढ़िया लग्या। मैनू भी। चल असीं दोवें जिस कम ले आए हां उहदे च कामयाब होए। तारीक ना नेड़े आ रही है, आपा कार्ड भी छुपवाने हैं, हुण छेती छेती सारे अपनी अपनी चॉइस दसो। ਹਾਂਜੀ ਤੁਸੀਂ ਵੀ ਦੇਖੋ ਨਾ, ਤੁਹਾਡੀ ਵੀ ਕੁੜੀ ਦਾ ਵਿਆਹ ਹੈ। ਹਾਂਜੀ ਹਾਂਜੀ ਸਹੀ ਕਹਿ ਰਹੇ ਹੋ ਸ਼ਨੂ ਦੀਦੀ, ਚਲੋ ਚਲੋ ਸਾਰੇ ਆਜੋ, ਆਪਣੀ ਆਪਣੀ ਪਸੰਦ ਦਾ ਕਾਰਡ ਦੱਸੋ। ਉਹ ਆਜੋ ਕੁੜੀਓ। ਹਾਂਜੀ ਦੀਦੀ निक्की आ देखना, आ कितना सोना, क्लासी जा लगूगा थोड़ा। नहीं आ कलर नहीं, आ वाला सोना है। ए भी सोना है, ए तो बहुत ही सोना है। नहीं मामी आ वाला सोना है। दीदी ए देखो, आ तो मैंने बहुत ही सोना लगता पिया वा। ओहो बस करो भी बस करो, ऐदा कार्ड सिलेक्ट नहीं होना। ए सारे जने रल के एक कार्ड सिलेक्ट कर लो, इतनी बढ़िया दुकान तो आए ने, ਤੁਸੀਂ ਇਹਨਾਂ ਨੂੰ ਫਾਈਨਲ ਕਰ ਲਓ ਤੇ ਆਪਾਂ ਆਰਡਰ ਦੇਣਾ, ਸ਼ਾਮਾਂ ਤੱਕ ਆਪਣੇ ਘਰ ਆ ਜਾਣੇ ਨੇ ਕਾਰਡ, ਨਾਲੇ ਸਾਰੇ ਰਿਸ਼ਤੇਦਾਰਾਂ ਨੂੰ ਟਾਈਮ ਸਿਰ ਪਹੁੰਚ ਜਾਣਗੇ। ਆਹੋ ਭਾਈ ਸਾਹਿਬ, ਨਾਲੇ ਲੋਕਾਂ ਨੂੰ ਵੀ ਤਿਆਰੀ ਕਰਨ ਦਾ ਮੌਕਾ ਮਿਲ ਜੂ, ਸਮਾਂ ਮਿਲ ਜੂ ਵਿਆਹ ਦੇ ਆਉਣ ਵਾਸਤੇ। ਸ਼ੈਨੋ ਭੈਣ ਜੀ, ਆਪਾਂ ਨੂੰ ਇੱਕ ਵਾਰੀ ਬੀਜੀ ਦੀ ਰਾਏ ਲੈ ਲੈਣੀ ਚਾਹੀਦੀ ਹੈ, ਉਹ ਕੀ ਕਹਿੰਦੇ ਨੇ ਇਸ ਬਾਰੇ ਚ? ਹਾਂਜੀ ਭੈਣ ਜੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਸੀਰਤ होता शर्मा गई होनी है। तुसी बंदे हो जा वट्टे, पागल हो गई है? ये तो कप सिर पी के आई है। बकवास ना करो मेरे नाल, मैं जान गया लवलीन थोड़ी एक्सा। ओ बहुत पुरानी गल है, की करा मैं ओदा है थोनू
साल बाद वेख के कुछ नहीं हुआ, कोई पुराना प्यार याद नहीं आया। जमा ही नहीं की करिए, कहना की चाहती है तू दस यार, तुसी इंसान भी हो कि नहीं, कोई फीलिंग्स वीलिंग्स है क्या थोड़े च? मेरी गल सुन, वो जड़ी फीलिंग सी गी है ना वो कमजोर सी गी, इसलिए ही इन्ने साल पहले ही खत्म हो गए। ठीक है अगे बोल, हुन तेरी की प्रॉब्लम है? ओ यार मैं तुहानू दोनों नू कुछ कहना चाहना। क्यों होया गल है कोई? मैं जानता जेड़ी मैनू इत्थे सिरत नू एड्रेस करन लाया सी ते सिरत लवली नू लेके आई सी ताकि जेड़ी दे दिल च पुराना प्यार दोबारा जग सके, ताकि तुहानू एक दूजे नाल व्याह ना कराना पड़े। पर जड़े रिश्ते रब ने बनाए होंगे ना उठे आसमान च, इंसान चाहे कुछ भी कर ले, जमीन च ना तोड़ सकते ना जोड़ सकते। और रंजीत कहना की चाहता है? मैं कहना चाहना कि मैं मैनू लवलीन नाल प्यार हो गया। लवलीन नू मेरे नाल प्यार हो गया। मैनू लवलीन नाल प्यार हो गया ते लवलीन नू मेरे नाल प्यार हो गया। सारा कुछ मेरे नक थले चलदा पिया सी, मैनू पता ही नहीं लगे। की है भाई, है की चलता पे है सारा कुछ? तुसे सीरत नाल व्याह करने वाला सी ना? नहीं, तुसे क्या ऐसे कि मैं उदे नाल व्याह कराऊं? पर सॉरी पाजी, सीरत ते मेरे च कोई प्यार नहीं। मैं कोशिश भी कीती जिवें तुसे किया, पर जदों कुछ हो ही नहीं पाया ते की फायदा? लेकिन लवली मैं अपनी फीलिंग दबांदा रहा, पर जदों कार एक्सीडेंट वाला हादसा होया सी ना, एक सेकंड ते लई मैं भूल गया सी कि मैनू सिरत नू बचाना है। मैनू फिकर हुई बस लवलीन, और आज जो उन्हें किया सी कि वो जा रही है, मैं अपने आप नू रोक ही नहीं पाया। इसलिए सॉरी पाजी, तुसी और कोई प्लान बना लो। हुण मैं ते लवलीन कट्ठे हां ते प्यार करदे एक दूजे नाल, ते उहदे बारे हुण मैं कुछ नहीं कर सकता।